बिस्मिल्लाहिर्रहमानिर्रहीम, अस्सलाम वालेकुम व्यूअर्स, मौजूद व्यूअर्स, एक और डेयरी फार्म पर मौजूद हूँ। इस डेयरी फार्म के ओनर को 20 से 25 साल हो गए हैं बफलो फार्मिंग करते हुए, और बचपन से ही गोट फार्मिंग कर रहे हैं। इनसे जानेंगे बफलो फार्मिंग बेहतर है या गोट फार्मिंग, तो चलें इनसे करते हैं गुफ्तगु। अस्सलाम वालेकुम। वालेकुम अस्सलाम। प्यारे वीर, की हाल है? अल्लाह का शुक्र है, ठीक ठाक। अपना नाम कीजिए? अब्दुल खालिक जी। किड़े इलाके ना ताल्लुक जे? नारवाल दखवाल का। अच्छा प्यारे वीर, ए दसो कि मज्जां दा काम कितने सालों तो करदे पए हो? मैं तकरीबन जी 25 साल तो कर रहा। अच्छा, उम्र कितनी जे? उम्र तकरीबन 40-45 साल हो। अच्छा, ते नाल बकरियां वेखने पे आ, बकरियां दा काम कितनी देर तो करदे पए हो? बकरियां दा तकरीबन मैं बचपन तो करना। अच्छा, मज्जां दा काम भी बचपन तू, बकरियां दा भी बचपन तू जी? ते इहदा मतलब है तुहाडा चौखा तजर्बा माशाल्लाह जी। पहला दसो कि बकरियां दा तजर्बा किस तरह दा रहा? बकरियां दा तजर्बा भी ठीक रहा। ते मज्जां दा? मज्जां नाल बकरियां दा ज्यादा फायदा हो जांदा जे मेहनत करिए तो। अच्छा, तुसीं अगर असीं पुछिए कि बकरियां विच बहुते कामयाब रहे हो जां मज्जां विच, तुसीं की कहोगे कि बकरियां विच कामयाब रहे हो जी? तकरीबन जे अंदाजा करिए कीमतों वालों या मुनाफे वालों, तो फिर तो बकरियाँ तो ज़्यादा आ जाता मज्जां की बात। अच्छा अच्छा, यह दसो कि तुम मज्जां कितनी रखी ने इस टाइम? मेरे को तकरीबन जी इस टाइम 8-10 मज्जां ने, बाकी फंडर झोटियां ने, कोई कटियां ने। फंडर झोटियां का काम भी करते हो जी? अच्छा, फंडर झोटियां का काम करने का की तरीका है? मतलब ये फंडर झोटियां की जो उम्र वेखी जाए, मंडी छंडी कितने जाइए, यदा भी तरीका कर समझाओ सू। इन्हें उम्र देखनी तो हर जो बंदा रखता उन्होंने उम्र का तो तजर्बा हो जाता जी। दंद देख लेंगे ने, वैसे भी कद पुत मालूम हो जाता जी। तो ये फंडर झोटिया लियान वास्ते कि मंडिया कोई चंगी ने थोड़ी नज़र च? मंडिया जी उधर चली जाइए अपना उकाड़े वाले, साहिवाल, आरफ वाला। अच्छा, उधर जाके लो तो इधर आके बन जाए ने। अच्छा, आम तौर पर जी झोटी होंगी है किन्ने क साल की उम्र से प्रैगनेंट हो जाती है, गबन हो जाती है? मुख्तलिफ साडे लोग इधर, असी लोग जो सियालकोट या नारवाल के लोग, असं ज़्यादातर कुछ करने कि सू दुद्ध ज़्यादा मिल जाए तो जावे, इन परवरिश नहीं करते जी। बिल्कुल जी, गल कर भी लीए तो साढ़ा बनते हैं। हूँ मेरे झोटी सामने जी है ना, दूसरिया झोटिया की बारिश में तक ही है वाली चिट्टी मच्छी वाली। हाँ जी ठीक है, वह भी तो खीरियां ने, यह भी खीरियां ने। अच्छा, खीरी बन जाती ने? ये उधर आई हैं तो खीरियां बन गई हैं। खीरी बन गई हैं? खीरियां बन गई हैं। ठीक है, तो उधर आम तौर पर खीरी एह जी झोटियां का रेट की को लग जाते हैं? मैं जी 80-80 हज़ार च मैं पहुँच पै गई है। पहुँच पै गई है। तुम अगू इन्हों कि देर रखोगे? मैं इन्हों तो 10-12 महीने रखा। 10 महीने रख के तो सून तो बाद बेचोगे सज्जे सूई दी या जो बिल्कुल तैयार हो जाएगी? जो मुनाफा मकूल मिले उदो बेचो। की तरीकेकार है कि जो तुम मज्जा लियादे हो फिर साल रख दौ फिर अगर सेल कर दौ, तो इस साल के कद हिसाब क्या एक मज ते कि खर्चा आ जाता झोटी से? तकरीबन जे लिया ना मैं 80 हज़ार की लिया है ना जी, 70-80 की जो चंकी सामभ हो तो हो सकता 2 लाख बिक जाए। यानी 80 दी लाके 2 तक लग जाती, तो खर्चा किन्ना क मिनोगे? 20-25 हज़ार तकरीबन या 30-40 हज़ार? यानी कि फायदा फिर भी चौखा है। हाँ जी ठीक है, तो इन का तरीकेकार की है? एक आम तौर पर तुम कह के तुड़िया जड़िया झोटियां ने गबन ने एक नहीं हुई जी, फिर की तरीकेकार अख्तियार करते हो कि जी झोटी लिया फंडर वो जल्द तो जल्द गबन हो जाए, उसके वास्ते उन्हें कोई खुराक मसाला देंगे हो जी? लून मसाला वगैरह दो, दोबारा किरमाए वास्ते दवाई दो। अच्छा, दोबारा फिर बन देगी। अच्छा, मैं सुनिया सी कि अगर तुसी फंडर झोटियां का कारोबार करना है तो झोटा संडा बड़ा लाजमी है। हाँ जी, वो तो बेहतरीन है जी, वो तो समझ लो एक डॉक्टर ही है। तुहाडे कोल इस टाइम संडा है नहीं जी, तुहाडी उम्र लंघी है, अगर एक खीरी झोटी जदों हीट विच आती है उहदियां की निशानियां ने कि सानू पता चल जाए कि हीट विच है? उहदी बड़ी नगरानी रखनी पैंदी है जी, उहदे देखना पैंदे ने तौर तरीका देखना, फिर उहने नाले नूले करने, फिर उहने पानी सुटने, फिर उहने तारां करनियां ने जी, उस बाद जाके फिर उहने चेक कराना पैंदा ठंडे तों। अच्छा, किन्ना क टाइम दे विच विच नूं नवे दुद्ध करा लेना चाहिए? फर्ज करो हुण अगर बोलीए इक झोटी 24 घंटे दे विच? 24 घंटे टाइम हुंदा है? हां जी ठीक है। संडे बेहतर कहोगे या डॉक्टर दा टीका बेहतर कहोगे? मैं तां संडे नूं ज़्यादा मानना। ठीक है,
ਤੇ ਅੱਜ ਤੱਕ ਇਹ ਫੰਡਰ ਝੋਟੀਆਂ ਜ਼ਿਆਦਾ ਤੁਹਾਡਾ ਹੀ ਤਜਰਬਾ ਹੈ, ਫੰਡਰ ਝੋਟੀਆਂ ਨੂੰ ਤੁਹਾਡੇ ਡੇਰੇ ਤੇ ਆ ਕੇ ਕੋਈ ਬਿਮਾਰੀ ਸ਼ਮਾਰੀ ਲੱਗੀ ਹੈ? ਨਹੀਂ ਜੀ, ਅੱਲਾ ਦਾ ਸ਼ੁਕਰ ਹੈ, ਜੇ ਇਹ ਵਜ੍ਹਾ ਹੋ ਗਏ ਕਿਤੇ ਪੱਠੇ ਪੁੱਠੇ ਕਿਸੇ ਨੇ ਘਾਟਾ ਖਾਧੇ ਨੂੰ ਤਾਂ ਉਹਨੂੰ ਕਿਰਮਾਂ ਵਾਸਤੇ ਦਵਾਈ ਦਿੱਤੀ ਹੈ, ਕਿਰਮਾਂ ਸ਼ਰਮਾਂ ਦੀ? ਹਾਂਜੀ, ਉਸ ਤੋਂ ਬਾਅਦ ਉਹਨੂੰ ਮਸਾਲਾ ਦਿੱਤਾ ਤੇ ਉਹ ਸੈੱਟ ਹੋ ਗਿਆ। ਅੱਛਾ, ਉਹ ਬੱਕਰੀਆਂ ਦੀ ਗੱਲ ਕਰੀਏ ਤੇ ਬੱਕਰੀਆਂ ਤੁਹਾਡੇ ਕੋਲ ਕਿੰਨੀਆਂ ਨੇ? ਮਾਸ਼ਾਅੱਲਾ, ਮੇਰੇ ਕੋਲ ਬੱਕਰੀਆਂ ਜੀ ਤਿੰਨ ਬੱਕਰੀਆਂ ਨੇ। ਤਿੰਨ ਬੱਕਰੀਆਂ ਨੇ, ਬਾਕੀ ਤਿੰਨ ਚਾਰ ਲੈ ਲੈਣੇ ਨੇ? ਮਗਰ ਤਿੰਨ ਚਾਰ ਲੈ ਲੈਣੇ। ਇਹ ਇੱਕ ਹੀ ਬੱਕਰੀ ਤੋਂ ਵਧਾਇਆ ਹਜੇ ਕੰਮ ਜੀ? ਇੱਕ ਬੱਕਰੀ ਤੋਂ। ਤੇ ਅੱਜ ਮਾਸ਼ਾਅੱਲਾ ਛੋਟੇ ਮੋਟੇ ਕਿੰਨੇ ਕੁ ਜਾਨਵਰ ਬਣ ਜਾਂਦੇ ਨੇ? ਇਹਦੀ 9-10 ਜਾਨਵਰ ਬਣ ਜਾਂਦੇ ਨੇ। 9-10 ਜਾਨਵਰ ਬਣ ਜਾਂਦੇ ਨੇ। ਅੱਛਾ ਪਿਆਰੇ ਵੀਰ, ਅਸੀਂ ਇਹ ਪੁੱਛਾਂਗੇ ਕਿ ਰੋਜ਼ਾਨਾ ਦਾ ਇੱਕ ਝੋਟੀ ਤੇ ਫੰਡਰ ਝੋਟੀ ਤੇ ਇੱਕ ਬੱਕਰੀ ਤੇ ਅਗਰ ਖਰਚੇ ਦੀ ਗੱਲ ਕਰੀਏ ਤੇ ਤੁਹਾਡਾ ਕਿੰਨਾ ਕੁ ਹੋ ਜਾਂਦਾ? ਫੰਡਰ ਝੋਟੀ ਤੇ ਕਿ ਬੱਕਰੀ ਤੇ? ਫੰਡਰ ਝੋਟੀ ਦਾ ਵੀ ਦੱਸੋ ਤੇ ਬੱਕਰੀ ਦਾ ਵੀ ਦੱਸੋ। ਬੱਕਰੀ ਦਾ ਤਾਂ ਅਸੀਂ ਖਰਚਾ ਗਿਣਦੇ ਹੀ ਨਹੀਂ, ਕਿਉਂਕਿ ਆਹ ਮਤਲਬ ਸਮੇਂ ਤਾਂ ਫ੍ਰੀ ਵਿੱਚ ਹੀ ਬਹੁਤ ਨਹੀਂ ਹੈ। ਸਰਦੀਆਂ ਵਿੱਚ ਕੋਈ ਦਾਣਾ ਵੰਡਾ ਦੇਣੇ ਪੈਂਦਾ? ਹਾਂਜੀ, ਉਹ ਤਾਂ ਦੇ ਲਓ ਤੇ ਆ ਵੀ ਕਿਤੇ ਸਰਦੀਆਂ ਵਿੱਚ ਬਣ ਜਾਏਗੀ, ਨਹੀਂ ਬਣਦੀ ਤਾਂ ਅੱਗੋਂ ਬਾਹਰ ਛੱਡ ਦੇਣੇ, ਸਿੱਟੇ ਸੁੱਟੇ ਖਾਂਦੀਆਂ ਤੇ ਯਾਨੀ ਉਹਦੀ ਟੈਨਸ਼ਨ ਕੋਈ ਨਹੀਂ ਸਮਝਦੇ? ਟੈਨਸ਼ਨ ਕੋਈ ਨਹੀਂ। ਤੇ ਫੰਡਰ ਮੱਝ ਤੇ ਰੋਜ਼ ਦਾ ਖਰਚਾ ਕੀ ਸਮਝਦੇ ਹੋ? ਰੋਜ਼ ਦਾ ਖਰਚਾ ਜੀ ਕੁਛ ਵੀ ਨਹੀਂ, ਤਾਂ ਰੁਪਈਆ 500 ਤਾਂ ਹੈ ਹੀ ਆ। ਤੇ ਇਹਨਾਂ ਨੂੰ ਖੁਰਾਕ ਵੰਡੇ ਵਿੱਚ ਕੀ ਪਾਉਂਦੇ ਹੋ? ਖੁਰਾਕ ਵੰਡੇ ਵਿੱਚ ਪੱਠੇ ਭਾਈਦੇ ਨੇ, ਕਮਾਦ ਭਾਈਦਾ, ਵੰਡਾ ਲੈ ਕੇ ਪਾਲੇ, ਵੰਡਾ ਪਾਉਂਦੇ ਬਸ। ਅੱਛਾ, ਇੱਕ ਫੰਡਰ ਝੋਟੀ ਨੂੰ ਵੰਡਾ ਕਿੰਨੀ ਮਿਕਦਾਰ ਵਿੱਚ ਪਾਉਂਦੇ ਹੋ? ਫੰਡਰ ਝੋਟੀ ਨੂੰ ਪਾਇਆ ਜਾਂਦਾ ਜਦੋਂ ਗੱਬਣ ਹੋਏ ਉਦੋਂ ਪਾਲੇ। ਅੱਛਾ, ਗੱਬਣ ਹੋਏ ਤਾਂ ਫਿਰ ਪਾਉਂਦੇ ਹੋ। ਤੇ ਉਹ ਗੱਬਣ ਨੂੰ ਕਿੰਨੀ ਕੁ ਮਿਕਦਾਰ ਵਿੱਚ ਪਾਉਂਦੇ ਹੋ? ਕੋਈ ਕਿਲੋ ਛਿਲੋ ਦਾ ਹਿਸਾਬ ਰੱਖਿਆ ਜੀ? ਹਾਂਜੀ ਹਾਂਜੀ, ਕਿਲੋ ਕਿੰਨਾ ਕੁ ਪਾ ਲੈਂਦੇ ਹੋ? ਮੂਲ ਦੇ ਮੁਤਾਬਕ ਐਵੇਂ ਪਾ ਜਾਇਆ, ਕਿਲੋ ਪਾ ਲਓ, ਸਵਾ ਪਾ ਲਓ, ਅੱਧਾ ਪਾ ਲਓ। ਯਾਨੀ ਕਿ ਫੰਡਰ ਝੋਟੀਆਂ ਲਿਆ ਕੇ ਉਹਨਾਂ ਨੂੰ ਤਿਆਰ ਕਰਨ ਦਾ ਇੱਕ ਚੌਖਾ ਫਾਇਦਾ ਇਹ ਵੀ ਹੈ ਕਿ ਉਹਨਾਂ 'ਤੇ ਬਹੁਤ ਜ਼ਿਆਦਾ ਖਰਚਾ ਨਹੀਂ ਆਉਂਦਾ, ਜਦਕਿ ਦੁੱਧ ਦੇਣ ਵਾਲੀ ਮੱਝ ਅਗਰ ਪੈਸੇ ਦਿੰਦੀ ਹੈ ਤਾਂ ਪੈਸੇ ਲਵਾਉਂਦੀ ਵੀ ਲਵਾਉਂਦੀ ਵੀ ਹੈ। ਠੀਕ ਹੈ, ਬੱਕਰੀਆਂ ਤੁਹਾਡੀਆਂ ਕਿਹੜੀ ਨਸਲ ਦੀਆਂ ਜੀ? ਬੱਕਰੀਆਂ ਆਮ ਹੀ ਨੇ ਜੀ। ਅੱਛਾ, ਦੋਗਲੀ? ਦੋਗਲੀ ਨਸਲ। ਠੀਕ, ਅਤੇ ਇਹ ਟੋਟਲ ਮਿਲਾ ਇਹ ਬੱਕਰੀਆਂ ਦੇ ਬੱਚੇ ਲੇਲੇ ਜਿਹੜੇ ਦੱਸਦੇ ਪਏ ਉਹ ਘਰ ਦੇ ਤਿਆਰ ਕੀਤੇ ਜੀ? ਜੀ, ਘਰ ਦੇ। ਠੀਕ ਹੈ। ਅੱਛਾ, ਇੰਨੀ ਦੇਰ ਤੋਂ ਤੁਸੀਂ ਕੰਮ ਕਰਦੇ ਪਏ ਹੋ, ਬੱਕਰੀਆਂ ਦਾ ਪ੍ਰੋਪਰ ਫਾਰਮ ਜਾਂ ਐਡ ਫੰਡਰ ਝੋਟੀਆਂ ਦਾ ਪ੍ਰੋਪਰ ਫਾਰਮ ਸਾਨੂੰ ਨਜ਼ਰ ਨਹੀਂ ਆ ਰਿਹਾ, ਰਵਾਇਤੀ ਜਿਹਾ ਇੱਕ ਡੇਰਾ ਰੱਖਿਆ ਜੇ, ਇਹਦੀ ਵਜ੍ਹਾ ਕੀ ਹੈ? ਇਹਦੀ ਵਜ੍ਹਾ ਹੈ ਵੀ ਜੀ ਡੇਰਾ ਬਣਾਉਂਦਾ ਵੀ ਤਾਂ ਇੰਨੇ ਅਸੀਂ ਅੱਡੀ ਨਹੀਂ ਹੁੰਦੀ, ਇਹ ਵੀ ਕਰਜ਼ਾ ਚੁੱਕ ਕੇ ਲਈਆਂ ਨੇ। ਅੱਛਾ, ਠੀਕ ਹੈ। ਇਹ ਤੁਹਾਡੇ ਵਰਗੇ ਭਰਾ ਕੋਲ ਰੁਪਈਆ 3-4 ਲੱਖ ਲਿਆ ਵੇ ਜੀ, ਉਹਨੂੰ ਵਾਪਸ ਕਰਨਾ ਬਾਅਦ ਵਿੱਚ ਜਿੱਦਾਂ ਤਿਆਰ ਹੋਣਗੇ ਵੇਚਣਗੀਆਂ, ਫਿਰ ਉਹਨੂੰ ਵਾਪਸ ਫਿਰ ਉਹਨਾਂ ਨੂੰ ਦਵੋਗੇ? ਠੀਕ ਹੈ। ਅੱਛਾ, ਤੁਹਾਡਾ ਕੀ ਖਿਆਲ ਹੈ ਕਿ ਸਾਡੇ ਕਿਸਾਨ ਵੀਰ, ਅਕਸਰ ਕਿਸਾਨ ਵੀਰ ਪਰੇਸ਼ਾਨ ਨੇ, ਅਸੀਂ ਜਿਹੜੇ ਵੀ ਬੰਦੇ ਕੋਲ ਗਏ ਹਾਂ ਨਾ, ਉਹ ਦੱਸਦਾ ਮਹਿੰਗਾਈ ਦਾ ਮਾਰਾ ਹੋਇਆ, ਉਹ ਕਹਿੰਦਾ ਕਿ ਯਾਰ ਕੋਈ ਹਾਲਾਤ ਠੀਕ ਨਹੀਂ, ਮਹਿੰਗਾਈ ਬਹੁਤ ਜ਼ਿਆਦਾ ਹੈ। ਕੀ ਸਮਝਦੇ ਹੋ ਕਿ ਇਹ ਹਾਲਾਤ ਵਿੱਚੋਂ ਨਿਕਲਣ ਵਾਸਤੇ ਇਹ ਜਿਹੜਾ ਕੰਮ ਹੈ, ਇਹ ਕੰਮ ਇੰਨੇ ਕਾਬਲ ਨਹੀਂ ਕਿ ਤੁਹਾਨੂੰ ਇਹ ਗੁਰਬਤ ਤੋਂ ਅਮੀਰੀ ਵਾਲੇ ਪਾਸੇ ਲੈ ਜਾਏ? ਉਹਦੀ ਵਜ੍ਹਾ ਇਹ ਵੀ ਕਿ ਦੇਖੋ ਕਿਸੇ ਵੀ ਪਾਸੇ ਟੁਰ ਜਾਓ ਨਾ ਜੀ, ਅਤੇ ਹਰ ਹਕੂਮਤ ਹਰ ਮਸਲਨ ਦੁਨੀਆਦਾਰਾਂ ਦਾ ਜਿਹੜਾ ਨਾ, ਦੁਕਾਨਦਾਰ ਲਾ ਲਓ, ਟਰਾਂਸਪੋਰਟਰ ਲਾ ਲਓ, ਦੂਜੇ ਤੀਜੇ, ਉਹਨਾਂ ਦਾ ਆਪਸ 'ਚ ਇਤਫਾਕ ਹੋ ਜਾਂਦਾ ਜੀ, ਸਾਡੇ ਜ਼ਿੰਮੇਦਾਰਾਂ ਦਾ ਇਤਫਾਕ ਨਹੀਂ ਹੈਗਾ ਬਿਲਕੁਲ। ਉਹਦੀ ਵਜ੍ਹਾ ਨਾਲ ਸਾਡੇ ਨਾਲ ਗੌਰਮੈਂਟ ਵੀ ਹਕੂਮਤ ਵੀ ਇੰਨਾ ਸਾਡੇ ਬਾਰੇ ਰਿਜ਼ਿਊ ਨਹੀਂ ਕਰਦੀ ਬਿਲਕੁਲ, ਸਾਡਾ ਨੁਕਸਾਨ ਹੋ ਜਾਂਦਾ, ਕੋਈ ਹਕੂਮਤ ਨੂੰ ਕੋਈ ਪਰੇਸ਼ਾਨੀ ਨਹੀਂ ਕਿਸੇ ਕਿਸਮ ਦੀ। ਇਹ ਹੁਣ ਸਾਡੇ ਕਾਫੀ ਜਾ ਕੇ ਦੇਖੋ ਤੁਹਾਡੀਆਂ ਸਾਡੀਆਂ ਜ਼ਮੀਨਾਂ ਤੁਸੀਂ ਸਾਡੀ ਕਣ ਖਤਮ ਹੋ ਗਈ ਆ, ਫਸਲਾਂ ਬਰਬਾਦ ਹੋ ਗਈਆਂ, ਬਰਬਾਦ ਹੋ ਗਈਆਂ ਪਾਣੀ ਦੀ ਵਜ੍ਹਾ ਤੋਂ, ਬਾਰਿਸ਼ਾਂ ਦੀ ਵਜ੍ਹਾ ਤੋਂ। ਔਰ ਇਹ ਕਿਸਾਨ ਨੂੰ ਆਪੇ ਭੁਗਤਣੇ ਪੈਣਾ ਹੈ, ਕਿਸੇ ਦੀ ਮਦਦ ਸਾਨੂੰ ਖੁਦ ਭੁਗਤਣੀ ਪੈਣੀ ਆ, ਅੱਲਾ ਨੇ ਸਾਨੂੰ ਦੇ ਦੇਣੀ ਆ ਤੇ ਸਾਨੂੰ ਭੁਗਤੇ ਪੈਣੀ ਆ, ਹਕੂਮਤ ਨੇ ਸਾਨੂੰ ਕਿਸੇ ਕਿਸਮ ਦੇ ਸਾਡੇ ਕਰਜ਼ਾਰੀ ਨਹੀਂ ਕਰਨੀ ਪਈ, ਚਲੋ ਜੀ ਇਹਨਾਂ ਨਾਲ ਨੁਕਸਾਨ ਹੋ ਗਿਆ ਜਾਂ ਇਹਨਾਂ ਦਾ ਮਾਲ ਹੈ ਜਾਂ ਇਹਨਾਂ ਨੂੰ ਕੋਈ ਫਾਇਦਾ ਨਫਾ ਨੁਕਸਾਨ ਦਾ, ਇਹਨਾਂ ਦਾ ਜ਼ਿੰਮੇਦਾਰ ਬਣੀਏ ਕੋਈ ਨਹੀਂ। ਠੀਕ। ਅੱਛਾ, ਆਪਣੇ ਤੁਹਾਡੇ ਇਲਾਕੇ ਵਿੱਚ ਦੁੱਧ ਦਾ ਰੇਟ ਕੀ ਪਿਆ ਚੱਲਦਾ? ਦੁੱਧ ਦਾ ਰੇਟ ਸਾਡੇ ਜਾ ਰਿਹਾ ਜੀ ਕੋਈ 90-100 ਰੁਪਏ, ਅਤੇ ਦੁੱਧ ਵੀ ਆਸਾਨੀ ਨਾਲ ਸੇਲ ਹੋ ਜਾਂਦਾ ਹੈ ਜੀ? ਠੀਕ। ਪ੍ਰੋਬਲਮ ਬਣ ਜਾਂਦੀ ਹੈ ਅਗਲੇ ਦਿਨਾਂ 'ਚ ਆ ਕੇ ਥੋੜ੍ਹੀ ਬਣਨੀ ਆ। ਕਿਹੜੇ ਦਿਨਾਂ ਵਿੱਚ ਆ ਕੇ? ਇਹ ਮਹੀਨਾ ਫਰਵਰੀ ਦੇ ਬਣ ਜਾਏਗਾ, ਕੋਈ ਮਾਰਚ ਦਾ ਬਣ ਜਾਏਗਾ। ਮਤਲਬ ਦੁੱਧ ਸ਼ਾਰਟ ਹੋ ਜਾਂਦਾ ਕਿ ਜ਼ਿਆਦਾ ਹੋ ਜਾਂਦਾ? ਜ਼ਿਆਦਾ ਹੋ ਜਾਣਾ ਤਾਂ ਅੱਗੇ ਚੱਲਣਾ ਘੱਟ ਹੈ। ਠੀਕ ਹੈ। ਇਹ ਤੁਹਾਡੀਆਂ ਬੱਕਰੀਆਂ ਦੇ ਸਾਹਮਣੇ ਉਹ, ਇਹ ਤੁਹਾਡੇ ਜਾਨਵਰ ਨੇ, ਇਹਨਾਂ ਵਾਸਤੇ ਪੁਰਾਣਾ ਪ੍ਰੋਪਰ ਕੋਈ ਡੇਰਾ, ਕੋਈ ਛੱਤ ਛੁੱਤ ਬਣਾਈ ਜੇ, ਕਮਰਾ ਸ਼ਮਰਾ ਬਣਾਇਆ ਜੇ? ਜੀ ਬਣਾਇਆ। ਅੱਛਾ, ਇਹ ਤੁਸੀਂ ਜ਼ਿੰਦਗੀ ਗੁਜ਼ਾਰੀ ਇਸ ਕੰਮ ਵਿੱਚ ਅਤੇ ਤੁਸੀਂ ਐਡੇ ਖੁਸ਼ਹਾਲ ਨਹੀਂ, ਮਤਲਬ ਤੁਸੀਂ ਪੈਸੇ ਅਜੇ ਵੀ ਉਧਾਰ ਚੁੱਕਦੇ ਪਏ ਹੋ। ਹਾਂਜੀ। ਅਤੇ ਕੀ ਲੱਗਦਾ ਕਿ ਅੱਗੂ ਤੁਹਾਡੇ ਹਾਲਾਤ ਬਿਹਤਰ ਹੋ ਜਾਣਗੇ ਕਿ ਅੱਗੇ ਵੀ ਸਮਝੋ ਕਿ ਇਸ ਤਰ੍ਹਾਂ ਸਿਸਟਮ ਚੱਲਦਾ ਰਹਿਣਾ? ਇਹਦੀ ਜ਼ਾਤ ਅੱਲਾ ਦੀ, ਉਹ ਚਾਹੇ ਤਾਂ ਕੱਖੋਂ ਲੱਖ ਕਰ ਸਕਦੀ ਹੈ, ਲੱਖੋਂ ਕੱਖ ਕਰ ਸਕਦੀ ਹੈ, ਜ਼ਾਤ ਅੱਲਾ ਦੀ ਆ। ਤੁਸੀਂ ਕੀ ਆਪਣਾ ਸੱਚਾ ਤਜਰਬਾ ਦੱਸੋ ਕਿ ਅਗਰ ਕੋਈ ਬੰਦਾ ਇਸ ਤਰ੍ਹਾਂ ਬੱਕਰੀਆਂ ਰੱਖੇ ਨਾਲ ਮੱਝਾਂ ਰੱਖੇ ਅਤੇ ਬੱਕਰੀਆਂ ਮੱਝਾਂ ਰੱਖ ਕੇ ਬੰਦਾ ਅਮੀਰ ਹੋ ਸਕਦਾ? ਕੋਸ਼ਿਸ਼ ਨਾਲ ਜੀ ਹਰ ਕਾਮਯਾਬ ਹੀ ਆ, ਕੋਸ਼ਿਸ਼ ਤੋਂ ਬਗੈਰ ਤਾਂ ਕੁਛ ਵੀ ਨਹੀਂ ਹੋ ਸਕਦਾ। ਇਹ ਦੋਵਾਂ ਕੰਮਾਂ ਨੂੰ ਅਗਰ ਅਸੀਂ ਦੂਸਰੇ ਕੰਮਾਂ ਨਾਲ ਮੁਵਾਜ਼ਨਾ ਕਰੀਏ, ਫਰਜ਼ ਕਰੋ ਇੱਕ ਬੰਦਾ ਬਾਹਰ ਚਲੇ ਜਾਂਦਾ, ਇੱਕ
ਕਿਉਂਕਿ ਉਹਦਾ ਕੰਮ ਸਦਾ ਬਹਾਰ ਹੈ, ਸਦਾ ਬਹਾਰ ਹੈ, ਕੋਈ ਟੈਨਸ਼ਨ ਨਹੀਂ, ਜਾਣਾ ਦੁਕਾਨ ਖੋਲਣੀ ਹੈ, ਥੋੜਾ ਬਣੇ ਬਹੁਤਾ ਬਣੇ ਲੈ ਕੇ ਘਰ ਹੀ ਆਉਣਾ, ਸਾਡੇ ਮੁਕੱਦਰਾਂ ਨਾਲੇ ਘੰਟੇ ਚ ਪਤਾ ਨਹੀਂ ਇਹਨਾਂ ਨਾਲ ਕੀ ਬਣ ਜਾਣਾ। ਹਾਂਜੀ ਗੱਲ। ਅੱਛਾ ਪਿਆਰੇ ਵੀਰ, ਬੇਸ਼ੁਮਾਰ ਲੋਕ ਤੁਹਾਨੂੰ ਵੇਖਦੇ ਪਏ ਨੇ, ਉਹ ਮੱਝਾਂ ਦੀ ਫਾਰਮਿੰਗ ਕਰਨਾ ਚਾਹੁੰਦੇ ਨੇ ਜਾਂ ਬੱਕਰੀਆਂ ਦਾ ਕਾਰੋਬਾਰ ਕਰਨਾ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਮਤ ਮਸ਼ਵਰਾ ਕੀ ਦਿਓਗੇ? ਜਿਹੜਾ ਉਹਨਾਂ ਦੇ ਦਿਲ ਨੂੰ ਚੰਗਾ ਲੱਗੇ ਜੀ, ਉਹਨਾਂ ਵਾਸਤੇ ਉਹ ਬਿਹਤਰ ਹੈ। ਉਹ ਬਿਹਤਰ ਹੈ, ਹਾਂਜੀ, ਕਿਉਂਕਿ ਉਹਨੇ ਆਪਣੇ ਸ਼ੌਕ ਨਾਲ ਕਰਨਾ। ਇਹਦੇ ਵਾਸਤੇ ਜ਼ਮੀਨ ਕਿੰਨੀ ਕੁ ਹੋਣੀ ਚਾਹੀਦੀ ਹੈ ਕੋਲ? ਜ਼ਮੀਨ ਤਾਂ ਜੀ ਕਮ ਸੋ ਕਮ 10-12 ਕਿੱਲੇ ਹੋਣੀ ਚਾਹੀਦੀ ਹੈ। ਅਤੇ ਇਕੱਲਾ ਬੰਦਾ ਕਰ ਲੈਂਦਾ ਜਾਂ ਘਰ ਦੇ ਅਫਰਾਦ ਵੀ ਹੁੰਦੇ ਹੋਣ ਤਾਂ ਜ਼ਰੂਰੀ? ਹਾਂਜੀ, ਨਾਲ ਇਕੱਲੇ ਬੰਦਾ ਤਾਂ ਕਾਮਯਾਬ ਹੀ ਨਹੀਂ। ਠੀਕ ਹੈ, ਯਾਨੀ ਕਿ ਇਹ ਕੰਮ ਕੀ ਸਮਝਦੇ ਹੋ? ਇਹ ਕੰਮ ਨੂੰ ਵੀ ਅਗਰ ਤਰੀਕੇ ਨਾਲ ਕੀਤਾ ਜਾਏ, ਵੰਡ ਨਾਲ ਕੀਤਾ ਜਾਏ, ਪੈਸੇ ਲਾ ਕੇ ਕੀਤਾ ਜਾਏ, ਤਾਂ ਇਹਦੇ ਵਿੱਚ ਵੀ ਚੌਖਾ ਫਾਇਦਾ ਜੀ। ਕਿਸਾਨ ਵੀਰੋ, ਬੜੀਆਂ ਸੋਹਣੀਆਂ ਗੱਲਾਂ ਤੁਸੀਂ ਥੋੜ੍ਹੇ ਜਿਹੇ ਵਕਤ ਵਿੱਚ ਸਾਡੇ ਨਾਲ ਸ਼ੇਅਰ ਕੀਤੀਆਂ ਨੇ, ਤੁਹਾਡੀ ਵਾਹਵਾ ਸਾਰੀ ਮਿਹਰਬਾਨੀ।